ਅੱਜ ਮੈਂ ਮੈਂ ਇਸ ਇਸ ਵਾਰ ਵਾਰ ਸੁਖ ਖੁਸ਼ ਹਾਂ ਹਾਂ ਕਿ ਕਿ ਗਾਣੇ ਗਾਣੇ ਅੰਦਰਾਂ ਅੰਦਰਾਂ ਵਿੱਚ ਵੜ ਵਿੱਚ ਕੇ ਵੜ ਕੇ ਕਰਦੀਆਂ ਪਈਆਂ ਨੇ ਉਹ ਵੀ ਬਸ ਹੋ ਕੇ ਬੰਦਾ ਇਸ ਤਰੀਕੇ ਹਾਂਜੀ ਜੀ ਬਿਸਮਿਲ੍ਲਾ ਰਹਿਮਾਨ ਰਹੀਮ ਜੀ ਅਸਲਾਮ ਅਲੈਕੁਮ ਵੈਲਕਮ ਟੂ ਮਾਈ ਚੈਨਲ ਖਾਲਦਾ ਜੱਟੀ ਅੱਲਾ ਮੈਂ ਸਿਹਤ ਤੰਦਰੁਸਤ ਫਰਮਾਏ ਅੱਲਾ ਪਾਕ ਬਿਮਾਰੀਆਂ ਤੋਂ ਮਹਿਫੂਜ਼ ਰੱਖੇ ਜੀ ਆਮੀਨ ਸਮਾਵੀ ਤੇ ਅੱਛਾ ਜੀ ਗਾਇਸ ਅੱਜ ਮੈਂ ਬਹੁਤ ਹੀ ਖੁਸ਼ ਹਾਂ ਇਸ ਤਰੀਕੇ ਜਿਸ ਤਰ੍ਹਾਂ ਮੈਂ ਖੁਸ਼ ਹਾਂ ਇਸ ਤਰੀਕੇ ਅੱਲਾ ਪਾਕ ਸਭ ਬਹਿਣ ਭਾਈ ਨੂੰ ਅੱਲਾ ਪਾਕ ਇੰਜੀ ਖੁਸ਼ ਰੱਖੇ ਅਤੇ ਔਰ ਉਸ ਤੋਂ ਬਾਅਦ ਉਹਨਾਂ ਦੇ ਕਾਰੋਬਾਰ ਵਿੱਚ ਵੀ ਇਜ਼ਾਫਾ ਕਰੇ ਅਤੇ ਜੀ ਆਮੀਨ ਅਤੇ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਰਹੀ ਸਾਂ ਕਿ ਅੱਜ ਮੈਂ ਇਸ ਵਾਸਤੇ ਖੁਸ਼ ਹਾਂ ਕਿਉਂਕਿ ਮੇਰਾ ਚੈਨਲ ਪਹਿਲੇ ਥੋੜ੍ਹੀ ਖਰਾਬੀ ਬਣ ਗਈ ਸੀ ਲੇਕਿਨ ਮੇਰਾ ਚੈਨਲ ਥੋੜ੍ਹਾ ਖਰਾਬ ਹੋਇਆ ਸੀ ਲੇਕਿਨ ਅੱਜ ਮੇਰਾ ਚੈਨਲ ਥੋੜ੍ਹਾ ਸਾਰਾ ਯਾਨੀ ਕਿ ਚੈਨਲ ਥੋੜ੍ਹਾ ਸਾਰਾ ਠੀਕ ਹੋ ਚੁੱਕਾ ਹੈ ਮੇਰਾ ਚੈਨਲ ਖਰਾਬੀ ਇਸ ਵਾਸਤੇ ਬਣ ਗਈ ਸੀ ਕਿ ਉਹ ਨਾ ਹੋ ਗਿਆ ਸੀ ਕਿਉਂਕਿ ਮੇਰਾ ਚੈਨਲ ਪਹਿਲੇ ਡਿਮੋਟਾਈਜ਼ ਹੋ ਚੁੱਕਾ ਸੀ ਅਤੇ ਹੁਣ ਹੋ ਗਿਆ ਮਨੀਟਾਈਜ਼ ਹੋ ਗਿਆ ਬਹੁਤ ਹੀ ਮਾਸ਼ਾਅੱਲਾ ਅੱਛਾ ਜਾ ਰਿਹਾ ਅੱਲਾ ਪਾਕ ਸਭ ਦੀਆਂ ਹੀ ਮੁਰਾਦਾਂ ਪੂਰੀਆਂ ਕਰੇ ਅਤੇ ਕਿਸੇ ਪਿੱਛੇ ਸਾਰੀਆਂ ਵੀ ਹੋਏ ਅਤੇ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰਿਓ ਔਰ ਵੀਡੀਓ ਐਂਡ ਤੱਕ ਵੇਖਿਓ ਅਤੇ ਉਸ ਤੋਂ ਬਾਅਦ ਸਰਦੀਆਂ ਦਾ ਮੌਸਮ ਹੈ ਸਰਦੀਆਂ ਦੇ ਮੌਸਮ ਵਿੱਚ ਸਭ ਹਰ ਬੰਦੇ ਨੂੰ ਪਤਾ ਹੁੰਦਾ ਕਿ ਧੁੰਦ ਔਰ ਠੰਡਾ ਠੰਡੀਆਂ ਹਵਾਵਾਂ ਹੁੰਦੀਆਂ ਨੇ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਲੱਕੜੀ ਬਾਲਣ ਸਭ ਨੇ ਇਕੱਠਾ ਕੀਤਾ ਹੁੰਦਾ ਲੇਕਿਨ ਅੱਜ ਅਸੀਂ ਵੀ ਇਕੱਠਾ ਕਾਫੀ ਕੀਤਾ ਅਤੇ ਆਰਾਮ ਆਰਾਮ ਸਕੂਨ ਨਾਲ ਕਿਉਂਕਿ ਸਰਦੀਆਂ ਦੇ ਵਿੱਚ ਇਹੀ ਦਿਲ ਚਾਹੁੰਦਾ ਹੈ ਕਿ ਬੰਦਾ ਆਰਾਮ ਸਕੂਨ ਨਾਲ ਬਾਹਰ ਨਾ ਨਿਕਲੇ ਅਤੇ ਅੰਦਰ ਹੀ ਆਰਾਮ ਸਕੂਨ ਨਾਲ ਬੰਦਾ ਹੱਥ ਸੇ ਕੇ ਅੱਗ ਬਾਲ ਕੇ ਬੈਠਾ ਰਹੇ ਔਰ ਉਸ ਤੋਂ ਬਾਅਦ ਅੱਛੇ ਅੱਛੇ ਖਾਣੇ ਬਣਾਏ ਔਰ ਉਸ ਤੋਂ ਬਾਅਦ ਇਹੀ ਬਸ ਅੱਲਾ ਦਾ ਅਲੱਗ ਅਲੱਗ ਸ਼ੁਕਰ ਹੈ ਤੁਹਾਡੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਨਾਲ ਔਰ ਤੁਸੀਂ ਤੁਹਾਡੇ ਪਿਆਰ ਨਾਲ ਤੁਸੀਂ ਸਾਨੂੰ ਅੱਛੀ ਸਪੋਰਟ ਕੀਤੀ ਮਿਹਰਬਾਨੀ ਥੈਂਕ ਯੂ ਸ਼ੁਕਰੀਆ ਸੋ ਮਚ ਤਾਂ ਔਰ ਉਸ ਤੋਂ ਬਾਅਦ ਅੱਲਾ ਪਾਕ ਸਭ ਦੇ ਭੈਣਾਂ ਭਾਈਆਂ ਨੂੰ ਤੰਦਰੁਸਤੀ ਸਿਹਤ ਦੇ ਕਿਸੇ ਦੇ ਪਿੱਛੇ ਅੱਲਾ ਸੋਹਣਾ ਸਾਡੇ ਭੈਣਾਂ ਭਰਾਵਾਂ ਨੂੰ ਵੀ ਤੰਦਰੁਸਤੀ ਜ਼ਿੰਦਗੀ ਦੇ ਚਲੋ ਮੈਂ ਤੁਹਾਨੂੰ ਲੱਕੜੀਆਂ ਦਿਖਾਵਾਂ ਔਰ ਉਸ ਤੋਂ ਬਾਅਦ ਥੋੜ੍ਹੀ ਇੰਜੋਏ ਕਰੀਏ ਕਿਉਂਕਿ ਕਾਫੀ ਦਿਨ ਹੋ ਗਏ ਨੇ ਲੱਕੜੀਆਂ ਕਿਉਂਕਿ ਜ਼ਾਹਿਰ ਅੱਗ ਵੀ ਬਾਲਣੀ ਹੁੰਦੀ ਹੈ ਕੱਟੀਆਂ ਨੇ ਕੱਟ ਕੇ ਅਤੇ ਫਿਰ ਅੱਗ ਬਾਲੀ ਦੀ ਇਸ ਸਾਈਡ 'ਤੇ ਵੀ ਕੱਟੀਆਂ ਕੀਤੀਆਂ ਨੇ ਕਿਉਂਕਿ ਨਲਕੇ ਦੇ ਆਸ ਪਾਸ ਇਸ ਵਾਸਤੇ ਅਸੀਂ ਕੰਢੇ ਰੱਖੇ ਨੇ ਬੇਰੀ ਦੇ ਕੰਢੇ ਨੇ ਕਿਉਂਕਿ ਜ਼ਾਹਿਰ ਹੈ ਕੁੱਤੇ ਛੁੱਤੇ ਅੰਦਰ ਨਲਕੇ 'ਚ ਵੜ ਜਾਂਦੇ ਨੇ ਫਿਰ ਪਿਛਲੀ ਸਾਈਡ ਤੋਂ ਲੇਕਿਨ ਇਸ ਸਾਈਡ 'ਤੇ ਪਤਾ ਹੁੰਦਾ ਹੈ ਆਓ ਮੈਂ ਤੁਹਾਨੂੰ ਫਿਰ ਦਿਖਾਉਂਦੀ ਹਾਂ ਕਿਉਂਕਿ ਨਲਕੇ ਦੇ ਆਸ ਪਾਸ ਲੱਕੜੀਆਂ ਰੱਖੀਆਂ ਨੇ ਕੰਢਿਆਂ ਵਾਲੀਆਂ ਕੰਢਿਆਂ ਵਾਲੀਆਂ ਲੱਕੜੀਆਂ ਇਸ ਵਾਸਤੇ ਰੱਖੀਆਂ ਨੇ ਕਿਉਂਕਿ ਦੁਬਾਰਾ ਕੁੱਤਾ ਫਿਰ ਕੋਈ ਵੀ ਚੜ੍ਹ ਕੇ ਇੱਧਰ ਆ ਕੇ ਬਰਤਨ ਛੱਤਨ ਧੋ ਕੇ ਰੱਖੇ ਹੋਣ ਜ਼ਾਹਿਰ ਗਾਂ ਹੈ ਡੇਰਾ ਹੈ ਡੇਰੇ 'ਤੇ ਜ਼ਾਹਿਰ ਕੁੱਤੇ ਛੁੱਤੇ ਕਾਫੀ ਹੁੰਦੇ ਨੇ ਔਰ ਉਸ ਤੋਂ ਬਾਅਦ ਦੁਬਾਰਾ ਤੇ ਚੜ੍ਹਦੇ ਨੇ ਬਰਤਨ ਬੁਰਤਨ ਧੋ ਕੇ ਬੰਦਾ ਇਸ ਤਰੀਕੇ ਬੰਨੀ ਦਿੱਤੇ ਬੰਦਾ ਰੱਖ ਲੈਂਦਾ ਵੇ ਵੀ ਲੋਕ ਕਿਉਂਕਿ ਸਾਡਾ ਮਾਹੌਲ ਦੇਸੀ ਮਾਹੌਲ ਹੈ ਸਾਡਾ ਸਾਨੂੰ ਪਤਾ ਹੋਣਾ ਚਾਹੀਦਾ ਅੱਛਾ ਅੱਛਾ ਕਿਉਂਕਿ ਬਣਾਈ ਦੇ ਨੇ ਨਵੇਂ ਨਵੇਂ ਤਾਜ਼ਾ ਤੁਹਾਨੂੰ ਵਲੋਗ ਵਿਖਾਈ ਦੇ ਨੇ ਔਰ ਉਸ ਤੋਂ ਬਾਅਦ ਇਹੀ ਪਿੰਡਾਂ ਦੀ ਗੱਲ ਹੁੰਦੀ ਹੈ ਅੱਛਾ ਜੀ ਗਾਇਸ ਮੈਂ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਇੱਕ ਗੱਲ ਦੱਸਣੀ ਹੈ ਇਸ ਵਾਸਤੇ ਕਿ ਵੇਖੋ ਨਾ ਸ਼ਰੀਕਾਂ ਦੀ ਆਪਣੇ ਭੈਣਾਂ ਭਾਈਆਂ ਤੋਂ ਇਲਾਵਾ ਕਾਫੀ ਸ਼ਰੀਕ ਹੁੰਦੇ ਨੇ ਸ਼ਰੀਕ ਇੰਝ ਦੇ ਹੁੰਦੇ ਨੇ ਕਿ ਦੂਰ ਦੇ ਹੀ ਹੁੰਦੇ ਨੇ ਕੁਛ ਨਜ਼ਦੀਕ ਦੇ ਹੁੰਦੇ ਨੇ ਕੁਛ ਦੂਰ ਦੇ ਹੁੰਦੇ ਨੇ ਲੇਕਿਨ ਕਿਸੇ ਦੀ ਕਾਮਯਾਬੀ ਤੋਂ ਬਿਲਕੁਲ ਖੁਸ਼ ਨਹੀਂ ਹੁੰਦੇ ਕਾਮਯਾਬੀ ਤੋਂ ਜਲਦੇ ਨੇ ਕਿ ਪਤਾ ਨਹੀਂ ਕਿਉਂ ਇਹ ਹੋ ਗਿਆ ਕਿ ਪਤਾ ਨਹੀਂ ਇਹ ਕਾਮਯਾਬ ਬਹੁਤ ਹੀ ਨਾ ਹੋ ਜਾਣ ਵੇਖੋ ਨਾ ਕਾਮਯਾਬੀ ਤਾਂ ਰੱਬ ਨੇ ਦੇਣੀ ਹੁੰਦੀ ਹੈ ਔਰ ਉਸ ਮੇਰੀ ਗਰੀਬੀ ਅੱਲਾ ਦੇ ਹੱਥ ਵਾਸ ਗੱਲ ਹੈ ਅੱਲਾ ਨੇ ਇੱਜਦੇ ਹੁੰਦੇ ਨੇ ਜੈਲਸ ਹੁੰਦੇ ਨੇ ਜੈਲਸ ਇਸ ਵਾਸਤੇ ਹੁੰਦੇ ਨੇ ਜਾਣੇ ਖੁਦਾ ਕਿ ਇਹਨਾਂ 'ਤੇ ਅੱਖਾਂ ਮਲ ਕੇ ਮੋਬਾਈਲ ਵੇਖਦੇ ਨੇ ਅੱਖਾਂ ਮਲ ਕੇ ਯਾਨੀ ਕਿ ਇਹ ਤਾਂ ਕੰਮ ਸ਼ੁਰੂ ਕੀਤੇ ਨੇ ਕਾਫੀ ਸਾਡੇ ਆਪਣੇ ਜ਼ਾਤੀ ਰਿਸ਼ਤੇਦਾਰ ਨੇ ਕੋਈ ਸਮਝ ਨਹੀਂ ਆਉਂਦੀ ਉਹਨਾਂ ਦਾ ਕੋਈ ਸਮਝ ਨਹੀਂ ਆਉਂਦੀ ਕਿਉਂ ਇਸ ਤਰੀਕੇ ਕਰਦੇ ਨੇ ਲੇਕਿਨ ਕਾਫੀ ਰਿਸ਼ਤੇਦਾਰ ਨੇ ਲੈ ਇਹਨਾਂ 'ਤੇ ਮੋਬਾਈਲ ਅੱਖਾਂ ਮਲ ਕੇ ਵੇਖੇ ਨੇ ਸਾਰੀ ਜ਼ਿੰਦਗੀ ਸਾਡੇ ਕੋਲ ਮੋਬਾਈਲ ਨੇ ਸਾਡੀਆਂ ਬੇਟੀਆਂ ਕੋਲ ਵੀ ਨੇ ਬੇਟਿਆਂ ਕੋਲ ਵੀ ਨੇ ਮੋਬਾਈਲ 'ਤੇ ਲੇਕਿਨ ਇਹਨਾਂ 'ਤੇ ਕੋਈ ਨਵਾਂ ਹੀ ਕੰਮ ਕਰ ਲਿਆ ਅਤੇ ਅੱਛਾ ਗਾਇਸ ਮੈਂ ਜਿਹੜਾ ਨਾਚ ਗਾਣਾ ਕਮਰਿਆਂ 'ਚ ਯਾਨੀ ਕਿ ਪਬਲਿਕ ਨੂੰ ਵਿਖਾਉਂਦੀ ਪਈ ਹਾਂ ਯਾਨੀ ਕਿ ਰੋਡਾਂ 'ਤੇ ਨਾਚ ਗਾਣੇ ਸ਼ੁਰੂ ਕੀਤੇ ਨੇ ਮੀਡੀਆ ਵਾਲਿਆਂ ਨੂੰ ਵਿਖਾਉਂਦੀ ਪਈ ਹਾਂ ਇਹਨਾਂ ਲੋਕਾਂ ਜਿਹੜੇ ਨਾਚ ਗਾਣੇ ਕਮਰਿਆਂ 'ਚ ਚਾਰ ਦੀਵਾਰੀ ਦੇ ਅੰਦਰ ਨਾਚ ਗਾਣੇ ਸ਼ੁਰੂ ਕੀਤੇ ਨੇ ਉਹ ਵੀ ਕਿਉਂ ਨਹੀਂ ਪਬਲਿਕ ਨੂੰ ਵਿਖਾਉਂਦੇ ਠੀਕ ਹੈ ਉਹ ਵੀ ਪਬਲਿਕ ਨੂੰ ਲਿਆ ਕੇ ਵਹਾਣ ਨਾ ਮੈਂ ਤਾਂ ਚਲੋ ਜਿਵੇਂ ਦਾ ਵੀ ਅੱਖਾਂ ਮਲ ਕੇ ਵਾਕਈ ਮੋਬਾਈਲ ਮੈਂ ਵੇਖਿਆ ਵੇ ਔਰ ਉਸ ਤੋਂ ਬਾਅਦ ਮੈਨੂੰ ਤਾਂ ਵਾਕਈ ਮੋਬਾਈਲ ਚਲਾਉਣੇ ਵੀ ਨਹੀਂ ਆਏ ਪਹਿਲੀ ਦਫ਼ਾ ਮੈਂ ਮੋਬਾਈਲ ਵੇਖਿਆ ਤਾਂ ਠੀਕ ਹੈ ਮੇਰਾ ਸ਼ੌਕ ਸੀ ਮੈਂ ਆਪਣਾ ਜਿਵੇਂ ਦੇ ਦਿਮਾਗ 'ਚ
अकल च गल आवे बंदा करदा उंजी है। ठीक है, मैं कमरे दे विच चार दीवारी दे अंदर नाच गाना नहीं कीता। यूट्यूब चैनल खोल लिया, मैं अपना चैनल बनाया, मेरे जिवें दा दिमाग च गल आई है मैं उंजदा काम कर लिया, ठीक हो गया। ते बाकी रही गल शरीकां दी, उन्हें सारी जिंदगी दा सानू भुल्ला कोई नहीं पता है। ठीक है, अल्लाह जानदा है बंदे अपने लगते जिवें हुण मेरी इशू बनाई फैने मैं केड़े गलत काम कीती पई आ। ठीक है जी, मैं बाकी रही गल मेरा बहना भाइया ने अम्मी ने सब ने मना कीता, मेरे शौहर ने भी मना कीता, लेकिन मेरा अपना शौक सी। ठीक है, मेरे शौहर यूट्यूब पर सन और टिकटॉक पर भी सन बनाते सन, लेकिन उन्होंने तो वेख वेख के मैनू शौक आ गया। काफ़ी लोग मैं वेखती सन लेकिन मैं शौक आया, कोई शौक होंगे ने नस जाने इज्जत खराब होंदिया ने, लेकिन अल्लाह का शुक्र है अज तक कभी किसी की इज्जत खराब नहीं की, ना अपनी इज्जत खराब होने दी है। ठीक है, बाकी गल रही मेहनत की, मेहनत चाहे जिस तरह की भी बंदा करे अल्लाह पाक जरूर सिला देता है। करदियाँ पे वो भी बाहर आके करन, ठीक है, जेड़ा जेड़ा करते हैं तो अल्लाह पाक उन्होंने आपे पूछे। मेरे तो रब दे डोर, मैं कोई किसी नाल वादा नहीं करना। ठीक है, जो भी करे बस, ज्यादा ही लंबी गल हो गई है तो माफ़ करे जो बहुत ही गल लंबी हो गई। तो अच्छा, अगली वीडियो तक देव इजाजत, दुआवां च रखो याद, ओके, अल्लाह हाफिज़।